ਪਾ ਕੇ ਜਿੰਦਾ ਸਾੜਿਆ ਗਿਆ। ਪੁਲਿਸ ਤੇ ਹਜ਼ਾਰਾਂ ਨੌਜਵਾਨਾਂ ਦੇ ਫੇਕ ਇਨਕਾਊਂਟਰਸ ਦੇ ਇਲਜ਼ਾਮ ਲੱਗੇ। ਇਹ ਉਹ ਦੌਰ ਸੀ ਜਿੱਥੇ ਜਿਉਣਾ ਔਖਾ ਸੀ ਤੇ ਮਰਨਾ ਸੌਖਾ। ਪਰ ਪੰਜਾਬ ਇਸ ਮੋੜ ਤੱਕ ਪਹੁੰਚਿਆ ਕਿਵੇਂ? ਇਸ ਸਵਾਲ ਦਾ ਜਵਾਬ ਲੱਭਣ ਲਈ ਸਾਨੂੰ ਮੁੜਨਾ ਪਵੇਗਾ ਆਪਰੇਸ਼ਨ ਬਲੈਕ ਥੰਡਰ ਵੱਲ। ਦਰਬਾਰ ਸਾਹਿਬ ਦੇ ਅੰਦਰ ਹੋਏ ਉਹ ਦੋ ਆਪਰੇਸ਼ਨਸ ਵੱਲ ਜਿਨ੍ਹਾਂ ਨੇ ਪੰਜਾਬ ਦੀ ਕਹਾਣੀ ਦਾ ਰੁੱਖ ਹਮੇਸ਼ਾ ਲਈ ਬਦਲ ਦਿੱਤਾ। ਪਰ ਬਲੈਕ ਥੰਡਰ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਸਮਝਣਾ ਪਵੇਗਾ ਕਿ ਇਹ ਸਭ ਸ਼ੁਰੂ ਕਿੱਥੋਂ ਹੋਇਆ। ਇਸ ਕਹਾਣੀ ਦੀਆਂ ਜੜ੍ਹਾਂ 1980 ਦੇ ਦਹਾਕੇ ਵਿੱਚ ਮਿਲਦੀਆਂ ਨੇ। ਆਜ਼ਾਦੀ ਤੋਂ ਬਾਅਦ ਵੀ ਪੰਜਾਬ ਆਪਣੀ ਪਹਿਚਾਣ ਅਤੇ ਹੱਕਾਂ ਨਾਲ ਜੁੜੇ ਕਈ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰ ਰਿਹਾ ਸੀ। 1980 ਦੇ ਸ਼ੁਰੂਆਤੀ ਸਾਲਾਂ ਵਿੱਚ ਖਾਲਿਸਤਾਨ ਦੀ ਮੰਗ ਜ਼ੋਰ ਫੜਨ ਲੱਗੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਸ ਲਹਿਰ ਦੇ ਸਭ ਤੋਂ ਪ੍ਰਭਾਵਸ਼ਾਲੀ ਚਿਹਰਿਆਂ ਵਿੱਚੋਂ ਇੱਕ ਸਨ। ਭਿੰਡਰਾਂਵਾਲੇ ਅਤੇ ਉਹਨਾਂ ਦੇ ਸਾਥੀ ਹਥਿਆਰਾਂ ਸਮੇਤ ਦਰਬਾਰ ਸਾਹਿਬ ਵਿੱਚ ਰਹਿਣ ਲੱਗੇ। ਜਦੋਂ ਖਾਲਿਸਤਾਨ ਨੂੰ ਲੈ ਕੇ ਹਾਲਾਤ ਹੋਰ ਤਣਾਅਪੂਰਨ ਹੋਣ ਲੱਗੇ ਤਾਂ ਉਸ ਵੇਲੇ ਦੀ ਇੰਦਰਾ ਗਾਂਧੀ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ ਦੇ ਅੰਦਰ ਮੌਜੂਦ ਹਥਿਆਰਬੰਦ ਮਿਲੀਟੈਂਟਸ ਨੂੰ ਬਾਹਰ ਕੱਢਣ ਤੇ ਕੰਪਲੈਕਸ ਦਾ ਕੰਟਰੋਲ ਵਾਪਸ ਲੈਣ ਲਈ ਮਿਲਟਰੀ ਆਪਰੇਸ਼ਨ ਬਲੂ ਸਟਾਰ ਚਲਾਉਣ ਦਾ ਫੈਸਲਾ ਕੀਤਾ। ਕਰੀਬ 8 ਦਿਨ ਚੱਲਣ ਵਾਲੇ ਆਪਰੇਸ਼ਨ ਬਲੂ ਸਟਾਰ ਦੌਰਾਨ 83 ਸੁਰੱਖਿਆ ਕਰਮੀ ਮਾਰੇ ਗਏ। ਇਸ ਆਪਰੇਸ਼ਨ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਉਹਨਾਂ ਦੇ ਕਈ ਸਾਥੀਆਂ ਦੀ ਵੀ ਮੌਤ ਹੋ ਗਈ। ਆਪਰੇਸ਼ਨ ਬਲੂ ਸਟਾਰ ਦੌਰਾਨ ਦਰਬਾਰ ਸਾਹਿਬ ਅੰਦਰ ਹੋਏ ਖੂਨ ਖਰਾਬੇ ਨੇ ਕਈ ਲੋਕਾਂ ਦੇ ਦਿਲਾਂ ਵਿੱਚ ਗੁੱਸਾ ਤੇ ਦੁੱਖ ਭਰ ਦਿੱਤਾ। ਇਸ ਤੋਂ ਬਾਅਦ 31 ਅਕਤੂਬਰ 1984 ਨੂੰ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਉਹਨਾਂ ਦੇ ਦੋ ਸਿੱਖ ਬਾਡੀਗਾਰਡਸ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਫਿਰ ਅਗਲੇ ਹੀ ਕੁਝ ਦਿਨਾਂ ਵਿੱਚ ਦਿੱਲੀ ਦੀਆਂ ਸੜਕਾਂ ਤੇ ਹਿੰਸਾ ਦਾ ਉਹ ਮੰਜ਼ਰ ਵੇਖਣ ਨੂੰ ਮਿਲਿਆ ਜਿੱਥੇ ਸਿੱਖ ਪਰਿਵਾਰਾਂ ਦੇ ਘਰ ਸਾੜੇ ਗਏ, ਬੇਗੁਨਾਹ ਲੋਕ ਮਾਰੇ ਗਏ, ਔਰਤਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਤੇ ਹਜ਼ਾਰਾਂ ਪਰਿਵਾਰ ਹਮੇਸ਼ਾ ਲਈ ਉੱਜੜ ਗਏ। ਪਰ ਹਿੰਸਾ ਦਾ ਸਿਲਸਿਲਾ ਇੱਥੇ ਖਤਮ ਨਹੀਂ ਹੋਇਆ। 23 ਜੂਨ 1985 ਨੂੰ ਏਅਰ ਇੰਡੀਆ ਫਲਾਈਟ ਨੰਬਰ 182 ਜਿਸ ਨੂੰ ਕਨਿਸ਼ਕਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉਸ ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਇਸ ਵਿੱਚ 329 ਲੋਕਾਂ ਦੀ ਮੌਤ ਹੋ ਗਈ। ਕੈਨੇਡੀਅਨ ਜਾਂਚ ਮੁਤਾਬਿਕ ਇਸ ਹਮਲੇ ਦਾ ਸੰਬੰਧ ਖਾਲਿਸਤਾਨ ਦੇ ਸਮਰਥਕ ਹਥਿਆਰਬੰਦ ਲੋਕਾਂ ਨਾਲ ਜੋੜਿਆ ਗਿਆ। ਇਸੇ ਸਾਲ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਜਿਸ ਦਾ ਮਕਸਦ ਪੰਜਾਬ ਦੇ ਸਿਆਸੀ ਮੁੱਦਿਆਂ ਦਾ ਹੱਲ ਲੱਭਣਾ ਤੇ ਸੂਬੇ ਵਿੱਚ ਸ਼ਾਂਤੀ ਬਹਾਲ ਕਰਨਾ ਸੀ। ਪਰ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਹੱਤਿਆ ਤੋਂ ਬਾਅਦ ਇਹ ਸਮਝੌਤਾ ਪੂਰੀ ਤਰ੍ਹਾਂ ਲਾਗੂ ਨਾ ਹੋ ਸਕਿਆ। ਪੰਜਾਬ ਦੇ ਹਾਲਾਤ ਹੋਰ ਵਿਗੜਨ ਲੱਗੇ। ਹੁਣ ਇਹ ਸਿਰਫ ਕੋਈ ਸਿਆਸੀ ਟਕਰਾਅ ਨਹੀਂ ਰਿਹਾ ਸੀ। ਹਰ ਨਵਾਂ ਦਿਨ ਕਿਸੇ ਨਵੇਂ ਕਤਲ, ਕਿਸੇ ਨਵੇਂ ਹਮਲੇ ਜਾਂ ਕਿਸੇ ਨਵੇਂ ਪੁਲਿਸ ਆਪਰੇਸ਼ਨ ਦੀ ਖਬਰ ਲੈ ਕੇ ਆਉਂਦਾ ਸੀ। ਇਸੇ ਮਾਹੌਲ ਦੇ ਵਿਚਕਾਰ 1986 ਦੀ ਸ਼ੁਰੂਆਤ ਵਿੱਚ ਇੱਕ ਐਸਾ ਫੈਸਲਾ ਹੋਇਆ ਜਿਸ ਨੇ ਪੰਜਾਬ ਦੀ ਸਿਆਸਤ ਨੂੰ ਹਮੇਸ਼ਾ ਲਈ ਬਦਲ ਦਿੱਤਾ। 26 ਜਨਵਰੀ 1986 ਨੂੰ ਦਰਬਾਰ ਸਾਹਿਬ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ। ਇਸ ਇਕੱਠ ਦੌਰਾਨ 5 ਮੈਂਬਰੀ ਪੰਥਕ ਕਮੇਟੀ ਬਣਾਈ ਗਈ। ਕਮੇਟੀ ਦਾ ਮਕਸਦ ਖਾਲਿਸਤਾਨ ਦੀ ਮੰਗ ਨੂੰ ਸਿਆਸੀ ਰੂਪ ਦੇਣਾ ਤੇ ਉਸ ਲਹਿਰ ਦੀ ਅਗਵਾਈ ਕਰਨਾ ਦੱਸਿਆ ਗਿਆ। ਪਹਿਲਾ ਫੈਸਲਾ ਹੋਇਆ ਕਿ ਖਾਲਿਸਤਾਨ ਦਾ ਐਲਾਨ 13 ਅਪ੍ਰੈਲ ਯਾਨੀ ਵਿਸਾਖੀ ਵਾਲੇ ਦਿਨ ਕੀਤਾ ਜਾਵੇਗਾ, ਪਰ ਬਾਅਦ ਵਿੱਚ ਇਹ ਤਰੀਕ ਬਦਲ ਦਿੱਤੀ ਗਈ। ਆਖਿਰਕਾਰ 29 ਅਪ੍ਰੈਲ 1986 ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਰੂਮ ਨੰਬਰ 46 ਵਿੱਚ ਕੁਝ ਪੱਤਰਕਾਰਾਂ ਨੂੰ ਬੁਲਾਇਆ ਗਿਆ ਜਿੱਥੇ ਪੰਥਕ ਕਮੇਟੀ ਦੇ ਮੈਂਬਰਸ ਨੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ। ਭਾਰਤ ਸਰਕਾਰ ਨੇ ਇਸ ਨੂੰ ਦੇਸ਼ ਦੀ ਅਖੰਡਤਾ ਲਈ ਇੱਕ ਸਿੱਧੀ ਚੁਣੌਤੀ ਵਜੋਂ ਵੇਖਿਆ। ਖਾਲਿਸਤਾਨ ਦੇ ਐਲਾਨ ਤੋਂ ਬਾਅਦ ਦਰਬਾਰ ਸਾਹਿਬ ਦੇ ਅੰਦਰ ਵੀ ਕਈ ਹਥਿਆਰਬੰਦ ਮਿਲੀਟੈਂਟ ਮੌਜੂਦ ਸਨ। ਭਾਰਤ ਸਰਕਾਰ ਨੂੰ ਡਰ ਸੀ ਕਿ ਜੇ ਜਲਦੀ ਕੋਈ ਕਦਮ ਨਾ ਚੁੱਕਿਆ ਗਿਆ ਤਾਂ ਪੰਜਾਬ ਇੱਕ ਹੋਰ ਵੱਡੇ ਟਕਰਾਅ ਵੱਲ ਵੱਧ ਸਕਦਾ ਹੈ। ਇਸ ਲਈ ਸਿਰਫ ਇੱਕ ਦਿਨ ਬਾਅਦ 30 ਅਪ੍ਰੈਲ 1986 ਦੀ ਦੁਪਹਿਰ ਆਪਰੇਸ਼ਨ ਬਲੈਕ ਥੰਡਰ 1 ਸ਼ੁਰੂ ਕਰ ਦਿੱਤਾ ਗਿਆ।
ਜਦੋਂ ਕਮਾਂਡੋਜ਼ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ ਤਾਂ ਬਹੁਤ ਸਾਰੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਇੱਕ ਵਾਰ ਫਿਰ 1984 ਵਰਗਾ ਮਿਲਟਰੀ ਆਪਰੇਸ਼ਨ ਵੇਖਣ ਨੂੰ ਮਿਲੇਗਾ, ਪਰ ਇਸ ਵਾਰ ਸਰਕਾਰ ਦਾ ਦਾਅਵਾ ਸੀ ਕਿ ਨਿਸ਼ਾਨਾ ਸਿਰਫ ਹਥਿਆਰਬੰਦ ਲੋਕ ਹੋਣਗੇ। ਮਕਸਦ ਸਿੱਧੇ ਹਮਲੇ ਦੀ ਬਜਾਏ ਉਹਨਾਂ ਨੂੰ ਘੇਰ ਕੇ ਆਤਮ ਸਮਰਪਣ ਲਈ ਮਜਬੂਰ ਕਰਨਾ ਸੀ। ਕੁਝ ਹੀ ਘੰਟਿਆਂ ਵਿੱਚ ਆਪਰੇਸ਼ਨ ਮੁੱਕ ਗਿਆ। ਲਗਭਗ 200 ਲੋਕ ਗ੍ਰਿਫਤਾਰ ਹੋਏ, ਪਰ ਸਿਕਿਉਰਿਟੀ ਏਜੰਸੀਜ਼ ਨੂੰ ਜਲਦੀ ਹੀ ਪਤਾ ਲੱਗਾ ਕਿ ਜਿਨ੍ਹਾਂ ਮੁੱਖ ਮਿਲੀਟੈਂਟ ਲੀਡਰਸ ਲਈ ਇਹ ਆਪਰੇਸ਼ਨ ਚਲਾਇਆ ਗਿਆ ਸੀ, ਉਹਨਾਂ ਵਿੱਚੋਂ ਕਈ ਪਹਿਲਾਂ ਹੀ ਦਰਬਾਰ ਸਾਹਿਬ ਛੱਡ ਕੇ ਜਾ ਚੁੱਕੇ ਸਨ। ਇਸ ਕਰਕੇ ਆਪਰੇਸ਼ਨ ਬਲੈਕ ਥੰਡਰ 1 ਆਪਣੇ ਮੁੱਖ ਮਕਸਦ ਵਿੱਚ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਿਆ। ਕਈ ਲੋਕਾਂ ਨੂੰ ਲੱਗਾ ਕਿ ਹੁਣ ਸ਼ਾਇਦ ਪੰਜਾਬ ਦੇ ਹਾਲਾਤ ਹੌਲੀ-ਹੌਲੀ ਸੰਭਲ ਜਾਣਗੇ, ਪਰ ਅਸਲ ਵਿੱਚ ਹੋਇਆ ਇਸ ਦਾ ਬਿਲਕੁਲ ਉਲਟਾ। ਆਪਰੇਸ਼ਨ ਮੁੱਕਿਆ ਜ਼ਰੂਰ ਸੀ, ਪਰ ਪੰਜਾਬ ਦਾ ਸਭ ਤੋਂ ਖੂਨੀ ਦੌਰ ਹਜੇ ਸ਼ੁਰੂ ਹੋਣਾ ਬਾਕੀ ਸੀ। ਅਗਲੇ ਕੁਝ ਮਹੀਨਿਆਂ ਵਿੱਚ ਪੰਜਾਬ ਦੇ ਹਾਲਾਤ ਹੋਰ ਵਿਗੜਨ ਲੱਗੇ। ਬਾਅਦ 'ਚ ਨਿਕਲੇ ਕਈ ਮਿਲੀਟੈਂਟ ਲੀਡਰਸ ਦੁਬਾਰਾ ਸਰਗਰਮ ਹੋ ਗਏ ਤੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਪੁਲਿਸ ਤੇ ਮਿਲੀਟੈਂਟਸ ਵਿੱਚ ਟਕਰਾਅ ਲਗਾਤਾਰ ਵਧਣ ਲੱਗਾ। 10 ਅਗਸਤ 1986 ਨੂੰ ਆਪਰੇਸ਼ਨ ਬਲੂ ਸਟਾਰ ਦੀ ਅਗਵਾਈ ਕਰਨ ਵਾਲੇ ਭਾਰਤ ਦੇ ਸਾਬਕਾ ਆਰਮੀ ਚੀਫ ਜਨਰਲ ਅਰੁਣ ਸਰੀਦਰ ਵੈਦਿਆ ਨੂੰ ਪੁਣੇ ਵਿੱਚ 2 ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਦਿੱਤੀ। ਇਸ ਹਮਲੇ ਦੀ ਜ਼ਿੰਮੇਵਾਰੀ ਬਾਅਦ ਵਿੱਚ ਖਾਲਿਸਤਾਨ ਕਮਾਂਡੋ ਫੋਰਸ ਨੇ ਲਈ। ਇਸ ਘਟਨਾ ਤੋਂ ਬਾਅਦ ਭਾਰਤ ਸਰਕਾਰ ਨੂੰ ਇਹ ਅਹਿਸਾਸ ਹੋ ਗਿਆ ਕਿ ਪੰਜਾਬ ਦਾ ਮਸਲਾ ਹੁਣ ਸਿਰਫ ਇੱਕ ਸੂਬੇ ਤੱਕ ਸੀਮਿਤ ਨਹੀਂ ਰਿਹਾ, ਸਗੋਂ ਦੇਸ਼ ਦੀ ਅੰਦਰੂਨੀ ਸੁਰੱਖਿਆ ਲਈ ਵੀ ਇੱਕ ਵੱਡਾ ਖਤਰਾ ਬਣ ਚੁੱਕਾ ਸੀ। 30 ਨਵੰਬਰ 1986 ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੁੱਡਾ ਪਿੰਡ ਨੇੜੇ ਮਿਲੀਟੈਂਟਸ ਨੇ ਇੱਕ ਬੱਸ ਰੋਕ ਕੇ 24 ਹਿੰਦੂ ਯਾਤਰੀਆਂ ਨੂੰ ਗੋਲੀ ਮਾਰ ਦਿੱਤੀ। ਇਸ ਹਮਲੇ ਨੇ ਇੱਕ ਵਾਰ ਫਿਰ ਸਾਫ਼ ਕਰ ਦਿੱਤਾ ਕਿ ਹਿੰਸਾ ਦੀ ਮਾਰ ਹੁਣ ਸਿੱਧੀ ਆਮ ਲੋਕਾਂ ਤੱਕ ਵੀ ਪਹੁੰਚ ਚੁੱਕੀ ਸੀ। ਇਸ ਦੌਰਾਨ ਪੰਜਾਬ ਪੁਲਿਸ ਦੀ ਕਮਾਂਡ KPS ਗਿੱਲ ਦੇ ਹੱਥਾਂ ਵਿੱਚ ਆ ਗਈ। 1987 ਤੇ 1988 ਤੱਕ ਪੰਜਾਬ ਦੇ ਕਈ ਹਿੱਸਿਆਂ ਵਿੱਚ ਪੁਲਿਸ ਆਪਰੇਸ਼ਨ ਤੇ ਮਿਲੀਟੈਂਟ ਹਮਲੇ ਜਾਰੀ ਸਨ। ਇਸੇ ਦੌਰਾਨ ਇੰਟੈਲੀਜੈਂਸ ਏਜੰਸੀਜ਼ ਨੂੰ ਇਹ ਰਿਪੋਰਟਸ ਮਿਲ ਰਹੀਆਂ ਸਨ ਕਿ ਦਰਬਾਰ ਸਾਹਿਬ ਦੇ ਅੰਦਰ ਦੁਬਾਰਾ ਹਥਿਆਰਬੰਦ ਮਿਲੀਟੈਂਟਸ ਇਕੱਠੇ ਹੋ ਰਹੇ ਸਨ। ਇਹ ਜਾਣਕਾਰੀ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਜ਼ ਨੇ ਇੱਕ ਹੋਰ ਆਪਰੇਸ਼ਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਕੁਝ ਰਿਪੋਰਟਸ ਮੁਤਾਬਕ ਇੰਟੈਲੀਜੈਂਸ ਬਿਊਰੋ ਦੇ ਉਸ ਵੇਲੇ ਦੇ IB ਆਫੀਸਰ ਅਜੀਤ ਡੋਵਾਲ ਅੰਡਰ ਕਵਰ ਏਜੰਟ ਵਜੋਂ ਦਰਬਾਰ ਸਾਹਿਬ ਦੇ ਅੰਦਰ ਗਏ। ਉਹਨਾਂ ਨੇ ਆਪਣੀ ਅਸਲੀ ਪਹਿਚਾਣ ਲੁਕਾ ਕੇ ਮਿਲੀਟੈਂਟਸ ਦਾ ਭਰੋਸਾ ਜਿੱਤਿਆ ਤੇ ਅੰਦਰ ਦੀ ਸਥਿਤੀ ਬਾਰੇ ਅਹਿਮ ਜਾਣਕਾਰੀ ਸੁਰੱਖਿਆ ਏਜੰਸੀਜ਼ ਤੱਕ ਪਹੁੰਚਾ ਦਿੱਤੀ। ਰਿਪੋਰਟਸ ਮੁਤਾਬਕ ਅਜੀਤ ਡੋਵਾਲ ਆਪਣੇ ਆਪ ਨੂੰ ਪਾਕਿਸਤਾਨ ਦੀ ਖੂਫੀਆ ਏਜੰਸੀ ISI ਨਾਲ ਜੁੜਿਆ ਹੋਇਆ ਦੱਸਦੇ ਸਨ, ਪਰ ਆਪਰੇਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਘਟਨਾ ਨੇ ਪੂਰੀ ਸਥਿਤੀ ਬਦਲ ਦਿੱਤੀ। 19 ਮਈ 1988 ਦੀ ਦੁਪਹਿਰ ਤੱਕ ਦਰਬਾਰ ਸਾਹਿਬ ਦੇ ਬਾਹਰ ਸੁਰੱਖਿਆ ਬਲ ਤੈਨਾਤ ਕੀਤੇ ਜਾ ਚੁੱਕੇ ਸਨ। ਇੰਟੈਲੀਜੈਂਸ ਰਿਪੋਰਟਸ ਮੁਤਾਬਕ ਕੰਪਲੈਕਸ ਦੇ ਅੰਦਰ ਕਈ ਹਥਿਆਰਬੰਦ ਮਿਲੀਟੈਂਟਸ ਮੌਜੂਦ ਸਨ। ਸਰਕਾਰ ਹਾਲਾਤਾਂ ਤੇ ਨਜ਼ਰ ਰੱਖ ਰਹੀ ਸੀ, ਪਰ ਆਪਰੇਸ਼ਨ ਸ਼ੁਰੂ ਕਰਨ ਦਾ ਅੰਤਿਮ ਫੈਸਲਾ ਹਜੇ ਨਹੀਂ ਹੋਇਆ ਸੀ। ਪਰ ਦੁਪਹਿਰ ਦੇ ਕਰੀਬ ਪੁਲਿਸ ਮੁਤਾਬਕ ਕੰਪਲੈਕਸ ਦੇ ਅੰਦਰ ਤੋਂ ਫਾਇਰਿੰਗ ਸ਼ੁਰੂ ਹੋਈ, ਜਿਸ ਵਿੱਚ CRPF ਦੇ DIG SS ਵਿਰਕ ਜ਼ਖਮੀ ਹੋ ਗਏ। ਇਸ ਘਟਨਾ ਤੋਂ ਬਾਅਦ ਦਿੱਲੀ ਵਿੱਚ ਤੁਰੰਤ ਉੱਚ ਪੱਧਰ ਦੀਆਂ ਮੀਟਿੰਗਾਂ ਹੋਈਆਂ। ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਪੂਰੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਗਈ ਤੇ ਕੁਝ ਹੀ ਘੰਟਿਆਂ ਵਿੱਚ ਆਪਰੇਸ਼ਨ ਬਲੈਕ ਥੰਡਰ 2 ਨੂੰ ਮਨਜ਼ੂਰੀ ਮਿਲ ਗਈ। ਆਪਰੇਸ਼ਨ ਬਲੈਕ ਥੰਡਰ 2 ਦੀ ਪਲੈਨਿੰਗ ਤੇ ਕੋਆਰਡੀਨੇਸ਼ਨ ਦੀ ਜ਼ਿੰਮੇਵਾਰੀ KPS ਗਿੱਲ ਕੋਲ ਸੀ। ਇਸ ਵਾਰ ਪੰਜਾਬ ਪੁਲਿਸ ਦੇ ਨਾਲ CRPF, BSF ਤੇ ਹੋਰ ਸੁਰੱਖਿਆ ਏਜੰਸੀਜ਼ ਵੀ ਇਕੱਠੀਆਂ ਕੰਮ ਕਰ ਰਹੀਆਂ ਸਨ। ਆਪਰੇਸ਼ਨ ਨੂੰ ਮਨਜ਼ੂਰੀ ਮਿਲਦੇ ਹੀ ਪੂਰੇ ਦਰਬਾਰ ਸਾਹਿਬ ਕੰਪਲੈਕਸ ਨੂੰ ਹਰ ਪਾਸਿਓਂ ਘੇਰ ਲਿਆ ਗਿਆ। ਅੰਮ੍ਰਿਤਸਰ ਦੇ ਆਲੇ ਦੁਆਲੇ ਵੀ ਸੁਰੱਖਿਆ ਨੂੰ ਹੋਰ ਸਖਤ ਕਰ ਦਿੱਤਾ ਗਿਆ। ਆਪਰੇਸ਼ਨ ਬਲੂ ਸਟਾਰ ਦੇ ਉਲਟ ਇਸ ਵਾਰ ਪੱਤਰਕਾਰਾਂ ਨੂੰ ਆਪਰੇਸ਼ਨ ਕਵਰ ਕਰਨ ਦੀ ਇਜਾਜ਼ਤ ਦਿੱਤੀ ਗਈ। ਦੁਨੀਆ ਭਰ ਦੇ ਮੀਡੀਆ ਦੀ ਨਜ਼ਰ ਅੰਮ੍ਰਿਤਸਰ ਤੇ ਟਿਕੀ ਹੋਈ ਸੀ ਤੇ ਟੈਲੀਵਿਜ਼ਨ ਕੈਮਰਾ ਲਗਾਤਾਰ ਹਰ ਹਰਕਤ ਰਿਕਾਰਡ ਕਰ ਰਹੇ ਸਨ। KPS ਗਿੱਲ ਨੇ ਸਿੱਧੇ ਮਿਲਟਰੀ ਅਸੌਲਟ ਦੀ ਬਜਾਏ ਘੇਰਬੰਦੀ ਦੀ ਰਣਨੀਤੀ ਅਪਣਾਈ। ਲਾਊਡ ਸਪੀਕਰਾਂ ਰਾਹੀਂ ਵਾਰ-ਵਾਰ ਸਰੈਂਡਰ ਦੀ ਅਪੀਲ ਕੀਤੀ ਜਾ ਰਹੀ ਸੀ। ਵੱਖ-ਵੱਖ ਰਿਪੋਰਟਸ ਮੁਤਾਬਕ ਆਪਰੇਸ਼ਨ ਦੌਰਾਨ ਬਿਜਲੀ, ਪਾਣੀ ਤੇ ਰਾਸ਼ਨ ਦੀ ਸਪਲਾਈ ਵੀ ਰੋਕ ਦਿੱਤੀ ਗਈ ਤਾਂ ਜੋ ਅੰਦਰ ਮੌਜੂਦ ਮਿਲੀਟੈਂਟਸ ਨੂੰ
ਬਿਨਾਂ ਵੱਡੇ ਟਕਰਾਵ ਦੇ ਸਰੈਂਡਰ ਲਈ ਮਜਬੂਰ ਕੀਤਾ ਜਾ ਸਕੇ। 15 ਮਈ ਨੂੰ ਪਹਿਲੀ ਵੱਡੀ ਤਬਦੀਲੀ ਦੇਖਣ ਨੂੰ ਮਿਲੀ। ਲਗਭਗ 146 ਲੋਕ, ਜਿਨ੍ਹਾਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਿਲ ਸਨ, ਦਰਬਾਰ ਸਾਹਿਬ ਤੋਂ ਬਾਹਰ ਆ ਗਏ, ਪਰ ਅੰਦਰ ਹਜੇ ਵੀ ਕਈ ਹਥਿਆਰਬੰਦ ਮਿਲੀਟੈਂਟਸ ਮੌਜੂਦ ਸਨ। ਇਸ ਕਰਕੇ ਆਪਰੇਸ਼ਨ ਖਤਮ ਨਹੀਂ ਹੋਇਆ ਸੀ। ਇਸ ਤੋਂ ਬਾਅਦ ਸੁਰੱਖਿਆ ਬਲਾਂ ਨੇ ਘੇਰਾਬੰਦੀ ਹੋਰ ਮਜ਼ਬੂਤ ਕਰ ਦਿੱਤੀ। ਸਰੈਂਡਰ ਦੀ ਅਪੀਲ ਲਗਾਤਾਰ ਜਾਰੀ ਰਹੀ, ਜਦ ਕਿ ਅੰਦਰ ਮੌਜੂਦ ਮਿਲੀਟੈਂਟਸ ਤੇ ਪ੍ਰੈਸ਼ਰ ਵੀ ਲਗਾਤਾਰ ਵੱਧਦਾ ਗਿਆ। ਆਖਿਰਕਾਰ 18 ਮਈ 1988 ਨੂੰ ਅੰਦਰ ਮੌਜੂਦ ਕਈ ਹਥਿਆਰਬੰਦ ਲੋਕ ਇੱਕ-ਇੱਕ ਕਰਕੇ ਬਾਹਰ ਆਉਣ ਲੱਗੇ। ਕਈਆਂ ਨੇ ਆਪਣੇ ਹਥਿਆਰ ਜ਼ਮੀਨ ਤੇ ਰੱਖ ਦਿੱਤੇ ਤੇ ਹੱਥ ਖੜੇ ਕਰਕੇ ਸਰੈਂਡਰ ਕਰ ਦਿੱਤਾ। ਆਪਰੇਸ਼ਨ ਦੇ ਅੰਤ ਤੱਕ ਕਈ ਮਿਲੀਟੈਂਟਸ ਮਾਰੇ ਗਏ ਤੇ ਕਈਆਂ ਨੂੰ ਗ੍ਰਿਫਤਾਰ ਕੀਤਾ ਗਿਆ। ਰਿਪੋਰਟਸ ਮੁਤਾਬਿਕ ਇਸ ਆਪਰੇਸ਼ਨ ਦੌਰਾਨ ਲਗਭਗ 190 ਤੋਂ 200 ਲੋਕਾਂ ਨੇ ਸਰੈਂਡਰ ਕੀਤਾ। ਸਭ ਤੋਂ ਖਾਸ ਗੱਲ ਇਹ ਸੀ ਕਿ ਆਪਰੇਸ਼ਨ ਬਲੂ ਸਟਾਰ ਦੇ ਮੁਕਾਬਲੇ ਇਸ ਵਾਰ ਦਰਬਾਰ ਸਾਹਿਬ ਕੰਪਲੈਕਸ ਨੂੰ ਕਾਫੀ ਘੱਟ ਨੁਕਸਾਨ ਹੋਇਆ ਤੇ ਪੂਰਾ ਆਪਰੇਸ਼ਨ ਵੀ ਪਹਿਲਾਂ ਨਾਲੋਂ ਕਾਫੀ ਘੱਟ ਖੂਨ ਖਰਾਬੇ ਨਾਲ ਮੁਕੰਮਲ ਹੋਇਆ। ਸੁਰੱਖਿਆ ਏਜੰਸੀਜ਼ ਨੇ ਪੂਰੇ ਕੰਪਲੈਕਸ ਦਾ ਕੰਟਰੋਲ ਸੰਭਾਲ ਲਿਆ। ਕੁਝ ਦਿਨ ਬਾਅਦ ਜਦੋਂ ਉੱਥੇ ਦੁਬਾਰਾ ਕੀਰਤਨ ਦੀ ਆਵਾਜ਼ ਗੂੰਜੀ ਤਾਂ ਕਈ ਲੋਕਾਂ ਨੇ ਇਸ ਨੂੰ ਪੰਜਾਬ ਲਈ ਇੱਕ ਨਵੀਂ ਸ਼ੁਰੂਆਤ ਵਜੋਂ ਵੇਖਿਆ। ਪਰ ਆਪਰੇਸ਼ਨ ਬਲੈਕ ਥੰਡਰ ਨਾਲ ਪੰਜਾਬ ਦੀ ਕਹਾਣੀ ਖਤਮ ਨਹੀਂ ਹੋਈ। ਅਸਲ ਵਿੱਚ ਇਹ ਪੰਜਾਬ ਦੇ ਇੱਕ ਨਵੇਂ ਦੌਰ ਦੀ ਸ਼ੁਰੂਆਤ ਸੀ। ਮਿਲੀਟੈਂਸੀ ਪੂਰੀ ਤਰ੍ਹਾਂ ਖਤਮ ਨਹੀਂ ਹੋਈ ਸੀ। ਪੰਜਾਬ ਦੇ ਕਈ ਇਲਾਕਿਆਂ ਵਿੱਚ ਪੁਲਿਸ ਆਪਰੇਸ਼ਨ ਤੇ ਮਿਲੀਟੈਂਟ ਹਮਲੇ ਲਗਾਤਾਰ ਜਾਰੀ ਸਨ ਤੇ ਇਸ ਟਕਰਾਵ ਦੀ ਸਭ ਤੋਂ ਵੱਡੀ ਕੀਮਤ ਆਮ ਲੋਕ ਚੁਕਾ ਰਹੇ ਸਨ। 1979 ਤੋਂ ਬਾਅਦ KPS ਗਿੱਲ ਦੀ ਅਗਵਾਈ ਹੇਠ ਪੰਜਾਬ ਪੁਲਿਸ ਨੇ ਮਿਲੀਟੈਂਸੀ ਖਿਲਾਫ ਆਪਣੀ ਮੁਹਿੰਮ ਨੂੰ ਹੋਰ ਤੇਜ਼ ਕਰ ਦਿੱਤਾ। ਸਰਕਾਰ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਅਮਨ ਬਹਾਲ ਕਰਨ ਲਈ ਮਿਲੀਟੈਂਟ ਨੈਟਵਰਕ ਨੂੰ ਪੂਰੀ ਤਰ੍ਹਾਂ ਤੋੜਨਾ ਜ਼ਰੂਰੀ ਹੈ। ਅਗਲੇ ਕੁਝ ਸਾਲਾਂ ਵਿੱਚ ਕਈ ਵੱਡੇ ਮਿਲੀਟੈਂਟ ਲੀਡਰਸ ਮਾਰੇ ਗਏ ਤੇ ਕੁਝ ਗ੍ਰਿਫਤਾਰ ਹੋਏ। ਪਰ ਇਸੇ ਦੌਰ ਨੂੰ ਲੈ ਕੇ ਇੱਕ ਸਭ ਤੋਂ ਵੱਡਾ ਵਿਵਾਦ ਵੀ ਪੈਦਾ ਹੋਇਆ। ਕਈ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ, ਪੱਤਰਕਾਰਾਂ ਤੇ ਪੀੜਿਤ ਪਰਿਵਾਰਾਂ ਨੇ ਇਲਜ਼ਾਮ ਲਾਇਆ ਕਿ ਪੁਲਿਸ ਮੁਲਾਜ਼ਮਾਂ ਨੇ ਆਪਣੇ ਅਧਿਕਾਰਾਂ ਦਾ ਗਲਤ ਇਸਤੇਮਾਲ ਕੀਤਾ, ਜਿਸ ਕਰਕੇ ਕਈ ਬੇਗੁਨਾਹ ਲੋਕ ਫੇਕ ਐਨਕਾਊਂਟਰਸ, ਕਸਟਡੀਅਲ ਕਿਲਿੰਗਸ ਤੇ ਐਨਫੋਰਸਡ ਡਿਸਅਪੀਅਰੈਂਸਿਸ ਦਾ ਸ਼ਿਕਾਰ ਬਣੇ। ਪੰਜਾਬ ਪੁਲਿਸ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਤੇ ਕਿਹਾ ਕਿ ਉਹ ਬਹੁਤ ਮੁਸ਼ਕਿਲ ਹਾਲਾਤਾਂ ਵਿੱਚ ਹਥਿਆਰਬੰਦ ਮਿਲੀਟੈਂਸੀ ਨਾਲ ਲੜ ਰਹੀ ਸੀ। 1992 ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਬੇਅੰਤ ਸਿੰਘ ਮੁੱਖ ਮੰਤਰੀ ਬਣੇ। ਉਹਨਾਂ ਦੀ ਸਰਕਾਰ ਨੇ KPS ਗਿੱਲ ਦੀ ਅਗਵਾਈ ਹੇਠ ਚੱਲ ਰਹੀ ਮਿਲੀਟੈਂਸੀ ਖਿਲਾਫ ਮੁਹਿੰਮ ਨੂੰ ਹੋਰ ਤੇਜ਼ ਕਰ ਦਿੱਤਾ। ਅਗਲੇ ਕੁਝ ਸਾਲਾਂ ਵਿੱਚ ਮਿਲੀਟੈਂਟ ਹਮਲੇ ਲਗਾਤਾਰ ਘਟਦੇ ਗਏ ਤੇ ਪੰਜਾਬ ਦੇ ਹਾਲਾਤ ਹੌਲੀ-ਹੌਲੀ ਆਮ ਹੋਣ ਲੱਗੇ। ਪਰ ਇਸ ਦੇ ਨਾਲ-ਨਾਲ ਪੁਲਿਸ ਕਾਰਵਾਈਆਂ ਨੂੰ ਲੈ ਕੇ ਹਿਊਮਨ ਰਾਈਟਸ ਵਾਇਲੇਸ਼ਨ ਦੇ ਇਲਜ਼ਾਮ ਵੀ ਲਗਾਤਾਰ ਲੱਗਦੇ ਰਹੇ। ਫਿਰ 31 ਅਗਸਤ 1995 ਨੂੰ ਚੰਡੀਗੜ੍ਹ ਸੈਕਟਰੀਏਟ ਦੇ ਬਾਹਰ ਹੋਏ ਬੰਬ ਧਮਾਕੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਮੌਤ ਹੋ ਗਈ। ਇਸ ਹਮਲੇ ਨੇ ਇੱਕ ਵਾਰ ਫਿਰ ਯਾਦ ਕਰਾ ਦਿੱਤਾ ਕਿ ਭਾਵੇਂ ਮਿਲੀਟੈਂਸੀ ਕਮਜ਼ੋਰ ਹੋ ਚੁੱਕੀ ਸੀ, ਪਰ ਉਸ ਦਾ ਅਸਰ ਹਜੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਸੀ। ਇਹ ਬਲਾਸਟ ਮਿਲੀਟੈਂਸੀ ਦੇ ਦੌਰ ਦੇ ਆਖਰੀ ਵੱਡੇ ਹਮਲਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਬੇਅੰਤ ਸਿੰਘ ਦੀ ਹੱਤਿਆ ਤੇ ਉਸ ਦੇ ਪਿੱਛੇ ਦੀ ਸਾਜ਼ਿਸ਼ ਬਾਰੇ ਤੁਸੀਂ ਮੇਰੀ ਵੱਖਰੀ ਡਾਕੂਮੈਂਟਰੀ ਵਿੱਚ ਦੇਖ ਸਕਦੇ ਹੋ। ਅੱਜ ਵੀ ਆਪਰੇਸ਼ਨ ਬਲੈਕ ਥੰਡਰ ਨੂੰ ਕੁਝ ਲੋਕ ਪੰਜਾਬ ਵਿੱਚ ਮਿਲੀਟੈਂਸੀ ਖਤਮ ਕਰਨ ਵਾਲਾ ਇੱਕ ਸਫਲ ਆਪਰੇਸ਼ਨ ਮੰਨਦੇ ਨੇ, ਜਦ ਕਿ ਕੁਝ ਲੋਕ ਉਸ ਤੋਂ ਬਾਅਦ ਦੇ ਦੌਰ ਨੂੰ ਹਿਊਮਨ ਰਾਈਟਸ ਦੇ ਨਜ਼ਰੀਏ ਨਾਲ ਵੇਖਦੇ ਨੇ। ਇਸ ਕਰਕੇ ਅੱਜ ਵੀ ਆਪਰੇਸ਼ਨ ਬਲੈਕ ਥੰਡਰ ਤੇ ਆਪਰੇਸ਼ਨ ਬਲੂ ਸਟਾਰ ਪੰਜਾਬ ਦੇ ਇਤਿਹਾਸ ਦੇ ਸਭ ਤੋਂ ਵੱਧ ਵਿਵਾਦਿਤ ਹਿੱਸਿਆਂ ਵਿੱਚੋਂ ਇੱਕ ਮੰਨੇ ਜਾਂਦੇ ਨੇ। ਪਰ ਇੱਕ ਗੱਲ ਜ਼ਰੂਰ ਸਾਫ਼ ਹੈ, 1980 ਤੋਂ 1990 ਦੇ ਉਸ ਦੌਰ ਨੇ ਪੰਜਾਬ ਨੂੰ ਅੰਦਰ ਤੱਕ ਬਦਲ ਦਿੱਤਾ। ਹਜ਼ਾਰਾਂ ਪਰਿਵਾਰਾਂ ਨੇ ਆਪਣੇ ਪਿਆਰੇ ਗਵਾ ਦਿੱਤੇ, ਕਈ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਨਿਭਾਉਂਦੇ ਹੋਏ ਮਾਰੇ ਗਏ ਤੇ ਕਈ ਆਮ ਨਾਗਰਿਕ ਵੀ ਇਸ ਟਕਰਾਵ ਦੇ ਵਿਚਕਾਰ ਪਿਸ ਗਏ। ਅੱਜ ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਲੱਖਾਂ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ। ਜਿੱਥੇ ਇੱਕ ਸਮੇਂ ਗੋਲੀਆਂ ਦੀ ਆਵਾਜ਼ ਗੂੰਜਦੀ ਸੀ, ਅੱਜ ਉੱਥੇ ਗੁਰਬਾਣੀ ਦੀ ਧੁਨ ਸੁਣਾਈ ਦਿੰਦੀ ਹੈ। ਪਰ ਇੱਕ ਸਵਾਲ ਅੱਜ ਵੀ ਬਾਕੀ ਹੈ ਕਿ ਪੰਜਾਬ ਉਸ ਖੂਨੀ ਦੌਰ ਤੋਂ ਬਚ ਸਕਦਾ ਸੀ? ਇਸ ਦਾ ਪੱਕਾ ਜਵਾਬ ਅੱਜ ਵੀ ਕਿਸੇ ਕੋਲ ਨਹੀਂ। ਪਰ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟਸ ਵਿੱਚ ਜ਼ਰੂਰ ਲਿਖੋ ਤੇ ਜੇ ਤੁਹਾਨੂੰ ਇਹ ਡਾਕੂਮੈਂਟਰੀ ਇਨਫੋਰਮੇਟਿਵ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।